ਹਾਂਜੀ ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ 'ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ। ਇਸ ਨੰਬਰ ਤੇ WhatsApp ਤੇ ਤੁਸੀਂ ਆਪਦੀ ਕਿਸੇ ਵੀ ਮਸ਼ੀਨਰੀ, ਖੇਤੀ ਵਾਲਾ ਸੰਦ ਜਾਂ ਟਰੈਕਟਰ ਜੋ ਵੀ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਉਸ ਦੀਆਂ 5-7 ਫੋਟੋਆਂ ਨਾਲ ਹੀ ਉਹਦੀ ਜਿਹੜੀ ਬਣਦੀ ਜਾਣਕਾਰੀ ਆਪਾਂ ਨੂੰ ਸੈਂਡ ਕਰ ਦਿਓ ਵੀਰੇ। ਆਪਾਂ ਤੁਹਾਡੇ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ਼ ਤੇ ਕਰ ਦਿਆਂਗੇ। ਸੋ ਵੀਰੇ ਡਿਮਾਂਡ ਆਈ ਸੀ ਵੀਰਾਂ ਦੀ HMT 59 ਮੇਰੇ। ਸੋ ਉਸ ਦੇ ਮੱਦੇਨਜ਼ਰ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਵੀਰੇ 3 ਚੀਜ਼ਾਂ ਆਪਣੇ ਕੋਲ ਸੇਲ ਲਈ। ਇੱਕ ਤਾਂ ਵੀਰੇ 59 HMT ਟਰੈਕਟਰ ਹੈ, ਇੱਕ ਵੀਰੇ 12 ਫੁੱਟ ਦੀ ਟਰਾਲੀ ਹੈ, ਇੱਕ ਵੀਰੇ 2010 ਮਾਡਲ ਬੋਲਟ ਹੈ। ਪਹਿਲਾਂ ਗੱਲ ਕਰਦੇ ਹਾਂ ਵੀਰੇ ਆਪਾਂ HMT 59 ਟਰੈਕਟਰ ਬਾਰੇ। 1999 ਮਾਡਲ ਹੈ ਵੀਰੇ ਟਰੈਕਟਰ, ਸਾਰਾ ਓਰੀਜਨਲ ਹੈ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ। 90 ਪੈਸੇ ਟਾਇਰ ਨੇ ਟਰੈਕਟਰ ਦੇ, ਸਿੰਪਲ ਸਟੀਅਰਿੰਗ ਹੈ ਵੀਰੇ, ਡਬਲ ਕਲਚ ਹੈ, ਰਿਵਰਸ PTO ਹੈ, ਸਾਰਾ ਓਰੀਜਨਲ ਪੇਂਟ ਹੈ ਵੀਰੇ ਟਰੈਕਟਰ ਦੇ। ਬਾਡੀ, ਚਾਸੀ, ਲਿੰਕਾਂ ਦਾ ਰੰਗ ਸਾਰਾ ਓਰੀਜਨਲ ਹੈ, ਕਿਤੇ ਕੋਈ ਪੇਂਟ ਨਹੀਂ ਲਿਆ ਵੀਰੇ, ਨਾ ਹੀ ਕਿਤੇ ਕੋਈ ਡੈਂਟ ਹੈ। ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਟਰੈਕਟਰ ਹੈ ਵੀਰੇ। ਇੰਜਨ, ਪੰਪ, ਗੇਅਰ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ, ਇੱਕਦਮ ਸਿੱਕੇ ਬੰਦ ਟਰੈਕਟਰ ਹੈ, ਕੋਈ ਰਿਪੇਅਰ ਦੀ ਜ਼ਰੂਰਤ ਨਹੀਂ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ ਵੀਰੇ ਟਰੈਕਟਰ। ਇੱਕ ਵਾਰੀ ਤੁਹਾਨੂੰ ਫੇਰ ਦੱਸ ਦਈਏ HMT 59 1999 ਮਾਡਲ, 90 ਪੈਸੇ ਟਾਇਰ ਹੈ ਵੀਰੇ, ਸਾਰਾ ਓਰੀਜਨਲ ਟਰੈਕਟਰ ਹੈ, ਓਰੀਜਨਲ ਪੇਂਟ ਹੈ, ਕੋਈ ਡੈਂਟ ਨਹੀਂ, ਕੋਈ ਦੁਬਾਰੇ ਪੇਂਟ ਨਹੀਂ ਹੋਇਆ, ਸਿੱਕੇ ਬੰਦ ਟਰੈਕਟਰ ਹੈ ਵੀਰੇ। ਇੰਜਨ, ਪੰਪ, ਗੇਅਰ ਸਭ ਓਕੇ ਹੈ, ਦਾਣੇ ਦੀ ਕੰਡੀਸ਼ਨ ਹੈ। ਏਰੀਆ ਵੀਰੇ ਮੁਕਤਸਰ ਸਾਹਿਬ ਦਾ ਏਰੀਆ ਵੀਰ ਦਾ। ਡਿਮਾਂਡ ਰੱਖੀ ਗਈ ਜਿਹੜੀ ਟਰੈਕਟਰ ਦੀ 2,75,000 ਰੁਪਇਆ ਡਿਮਾਂਡ ਰੱਖੀ ਗਈ ਵੀਰ ਵੱਲੋਂ। ਬਾਕੀ ਨੰਬਰਾਂ ਨੀਚੇ ਮਾਲਕ ਵੀਰ ਦਾ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਟਰੈਕਟਰ ਹੈ ਵੀਰੇ। ਟਰੈਕਟਰ ਖਰੀਦਣ ਵੇਲੇ ਵੀਰੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਦੋਹਾਂ ਵੀਰਾਂ ਨੂੰ ਕੋਈ ਦਿੱਕਤ ਨਾ ਆ ਸਕੇ। ਸੋ ਥੈਂਕ ਯੂ ਵੀਰੇ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ ਟਰਾਲੀ ਬਾਰੇ। ਹਾਂਜੀ ਵੀਰੇ, ਜਿਹੜੀ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ 12 ਫੁੱਟ ਲੰਬੀ ਤੇ 6 ਫੁੱਟ ਚੌੜੀ ਟਰਾਲੀ ਹੈ ਵੀਰੇ। ਬੈੱਡ ਨਾਲ ਹੈ ਟਰਾਲੀ ਦੇ, ਡਬਲ ਟਾਇਰੀ ਹੈ ਵੀਰੇ, ਜੈਕ ਵਾਲੀ ਟਰਾਲੀ। ਜੈਕ ਵਧੀਆ ਕੁਆਲਿਟੀ ਦਾ ਜੈਕ ਲੱਗਿਆ ਹੋਇਆ, ਪੰਪ ਵੀਰੇ। ਟਾਇਰ 50 ਪੈਸੇ ਨੇ ਟਰਾਲੀ ਦੇ। ਸਟੀਲ ਅਥਾਰਟੀ ਆਫ ਇੰਡੀਆ ਦਾ ਲੋਹਾ ਲੱਗਿਆ ਹੋਇਆ ਵੀਰੇ, ਬਹੁਤ ਹੈਵੀ ਟਰਾਲੀ ਹੈ, ਹੈਵੀ ਡਿਊਟੀ ਟਰਾਲੀ ਹੈ ਵੀਰੇ। ਬਾਡੀ, ਚਾਸੀ ਪੂਰੀ ਵਧੀਆ ਕੁਆਲਿਟੀ ਦੇ ਵਿੱਚ ਹੈ ਤੇ ਕਿਤੋਂ ਕੋਈ ਜਰ ਨਹੀਂ ਵੀਰੇ, ਕਿਤੇ ਕੋਈ ਮੋਰੀ ਨਹੀਂ, ਪੂਰਾ ਫਰਸ਼ ਸਾਫ਼ ਹੈ ਟਰਾਲੀ ਦਾ, ਕੋਈ ਕਮੀ ਪੇਸ਼ੀ ਨਹੀਂ। ਬਹੁਤ ਹੈਵੀ ਗਾਡਰ ਲੱਗੇ ਹੋਏ ਨੇ, ਚੈਨਰ ਵੀ ਪੂਰੇ ਵਧੀਆ ਕੁਆਲਿਟੀ ਦੇ ਲੱਗੇ ਹੋਏ ਵੀਰੇ। ਇੱਕਦਮ ਏ ਕਲਾਸ ਕੰਡੀਸ਼ਨ ਦੇ ਵਿੱਚ ਟਰਾਲੀ ਹੈ। ਰੰਗ ਪੇਂਟ ਵੀਰੇ ਬਿਲਕੁਲ ਵਧੀਆ ਕੁਆਲਿਟੀ ਦਾ ਹੈ ਤੇ ਪੂਰਾ ਸਾਫ਼ ਪਿਆ ਵੀਰੇ। ਏਰੀਆ ਵੀਰੇ ਮੁਕਤਸਰ ਸਾਹਿਬ ਏਰੀਆ ਵੀਰ ਦਾ। ਜਿੰਨਾ ਵੀਰਾਂ ਕੋਲ 59 ਟਰੈਕਟਰ ਸੀ ਉਹਨਾਂ ਕੋਲ ਇਹ ਟਰਾਲੀ ਹੈ। ਡਿਮਾਂਡ ਰੱਖੀ ਗਈ ਹੈ ਜਿਹੜੀ ਵੀਰੇ 1,05,000 ਰੁਪਇਆ ਰੱਖੀ ਗਈ ਹੈ ਟਰਾਲੀ ਦੀ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਨਾਲ ਹੀ ਵੀਰੇ ਆਪਦੀ ਰੇਟ ਦੇ ਵਿੱਚ ਐਡਜਸਟ ਕਰ ਸਕਦੇ ਹੋ। ਬਹੁਤ ਵਧੀਆ ਕੁਆਲਿਟੀ ਦੀ ਟਰਾਲੀ ਹੈ ਵੀਰੇ। 12 ਫੁੱਟੀ 4 ਡਬਲ ਟਾਇਰੀ ਹੈ ਵੀਰੇ, ਬੈੱਡ ਨਾਲ ਨੇ, ਜੈਕ ਵਾਲੀ ਟਰਾਲੀ ਹੈ। 50 ਪੈਸੇ ਟਾਇਰ ਨੇ, 1,05,000 ਰੁਪਇਆ ਕੀਮਤ ਹੈ ਵੀਰੇ। ਸੋ ਵੀਰੇ ਜਿਹੜੇ ਵੀਰਾਂ ਨੇ ਟਰਾਲੀ ਖਰੀਦਣੀ ਹੈ ਨੰਬਰ ਤੁਹਾਨੂੰ ਮਾਲਕ ਵੀਰ ਦੇ ਹੀ ਦਿੱਤਾ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਸੋ ਅਗਲੀ ਗੱਲ ਕਰਦੇ ਹਾਂ ਵੀਰੇ ਆਪਾਂ ਬੁਲਟ ਮੋਟਰਸਾਈਕਲ ਬਾਰੇ। ਹਾਂਜੀ ਵੀਰੇ, ਜੋ ਆਪਾਂ ਹੁਣ ਤੁਹਾਨੂੰ ਬੁਲਟ ਦਿਖਾ ਰਹੇ ਹਾਂ 2010 ਮਾਡਲ ਹੈ ਵੀਰੇ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਬੁਲਟ ਹੈ, ਬਿਲਕੁਲ ਤਾਜ਼ਾ ਬੁਲਟ ਹੈ ਵੀਰੇ।
14,000 ਕਿਲੋਮੀਟਰ ਚੱਲਿਆ ਹੋਇਆ। ਦੂਜੀ ਸਰਵਿਸ ਹੋਈ ਹੈ ਵੀਰੇ। ਸਾਰਾ ਓਰੀਜਨਲ ਹੈ, ਕੋਈ ਡੈਂਟ ਨਹੀਂ ਵੀਰੇ, ਕੋਈ ਪੇਂਟ ਨਹੀਂ, ਬਿਲਕੁਲ ਓਰੀਜਨਲ ਬੁਲਟ ਹੈ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ, ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ ਵੀਰੇ। ਅਲਾਈ ਵੀਲ ਪਾਏ ਹੋਏ ਆ ਬੁਲਟ ਦੇ। ਪੰਜਾਬ ਦਾ ਨੰਬਰ ਹੈ ਵੀਰੇ, ਜਲੰਧਰ ਦਾ। ਬਾਕੀ ਕੰਡੀਸ਼ਨ ਤੁਸੀਂ ਬੁਲਟ ਦੀ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ। ਬਿਲਕੁਲ ਸਿੱਕੇ ਬੰਦ ਕੰਡੀਸ਼ਨ ਦੇ ਵਿੱਚ ਹੈ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ। 2010 ਮਾਡਲ ਹੈ, 14,000 ਚੱਲਿਆ ਹੋਇਆ। ਦੂਜੀ ਸਰਵਿਸ ਹੋਈ ਵੀ ਹੈ। ਸਾਰਾ ਓਰੀਜਨਲ ਹੈ, ਅਲਾਏ ਪਾਏ ਹੋਏ ਨੇ ਵੀਰੇ। ਪੰਜਾਬ ਦਾ ਜਲੰਧਰ ਦਾ ਨੰਬਰ ਹੈ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਮੋਟਰਸਾਈਕਲ ਹੈ ਵੀਰੇ। ਆਪਣੇ ਵੀਰ ਮੰਗੀ ਗਿੱਲ ਭੋਗਪੁਰ ਵਾਲੇ, ਉਹਨਾਂ ਕੋਲ ਇਹ ਬੁਲਟ ਹੈ। ਨੰਬਰ ਆ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਲਵਜੀਤ ਵੀਰ ਦਾ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਬੁਲਟ ਖਰੀਦ ਸਕਦੇ ਹੋ ਵੀਰੇ। ਡਿਮਾਂਡ ਕੋਈ ਪ੍ਰੈਫਰੈਂਸ ਨਹੀਂ ਦਿੱਤੀ ਗਈ ਵੀਰੇ, ਕਾਲ ਕਰਕੇ ਤੁਸੀਂ ਬੁਲਟ ਖਰੀਦ ਸਕਦੇ ਹੋ। ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ, ਬਿਲਕੁਲ ਤਾਜ਼ਾ ਬੁਲਟ ਹੈ ਵੀਰੇ। ਸੋ ਥੈਂਕ ਯੂ ਵੀਰੇ। ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਆਪਣਾ ਚੈਨਲ ਜੱਟਾਂ ਦੇ ਜਹਾਜ਼ ਜਿਹੜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣ। ਨਾਲ ਘੰਟੀ ਦੇ ਬਟਨ 'ਤੇ ਕਲਿੱਕ ਜ਼ਰੂਰ ਕਰਨਾ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਸੋ ਨਾਲ ਵੀਰੇ ਕਮੈਂਟ ਬਾਕਸ ਵਿੱਚ ਤੁਹਾਡੇ ਕੀਮਤੀ ਸੁਝਾਵਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਆਪੋ ਆਪਦੇ ਡਿਮਾਂਡ ਵੀ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ, ਤਾਂ ਕਿ ਅਗਲੀ ਵੀਡੀਓ ਆਪਾਂ ਤੁਹਾਡੀ ਡਿਮਾਂਡ ਅਨੁਸਾਰ ਲੈ ਕੇ ਆ ਸਕੀਏ। ਸੋ ਥੈਂਕ ਯੂ ਵੀਰੇ। ਨਾਲ ਹੀ ਵੀਰੇ ਮੇਰੀ ਬੇਨਤੀ ਉਹ ਵੀਰਾਂ ਨੂੰ ਹੈ ਜਿਹੜੇ ਆਪਣੇ ਵੀਰ ਐਡ ਕਰਵਾਉਣ ਲਈ ਆਪਣੀ ਮਸ਼ੀਨਰੀ ਜਾਂ ਖੇਤੀ ਵਾਲੇ ਸੰਦ ਜਾਂ ਟਰੈਕਟਰ, ਜਿਸ ਦੀ ਵੀ ਆਪਾਂ ਨੂੰ ਫੋਟੋਆਂ ਜਾਂ ਜਾਣਕਾਰੀ ਭੇਜਦੇ ਹੈ, ਸੋ ਪਲੀਜ਼ ਵੀਰੇ ਮਾਰਕੀਟ ਰੇਟ ਦੇ ਹਿਸਾਬ ਨਾਲ ਰੇਟ ਲਾਇਆ ਕਰੋ ਮਸ਼ੀਨਰੀ ਜਾਂ ਕਿਸੇ ਵੀ ਚੀਜ਼ ਦਾ, ਤਾਂ ਕਿ ਖਰੀਦਣ ਵਾਲੇ ਵੀਰਾਂ ਨੂੰ ਮਦਦ ਮਿਲ ਸਕੇ। ਪਹਿਲਾਂ ਜ਼ਿਆਦਾ ਰੇਟ ਮੰਗ ਕੇ ਵੀਰੇ ਬਾਅਦ 'ਚ ਲੈਸ ਕਰਨ ਦਾ ਕੋਈ ਫਾਇਦਾ ਨਹੀਂ। ਸਿੱਧਾ ਮਾਰਕੀਟ ਰੇਟ ਦੇ ਹਿਸਾਬ ਨਾਲ ਰੇਟ ਦੱਸਿਆ ਕਰੋ, ਤਾਂ ਕਿ ਵੀਰੇ ਖਰੀਦਣ ਵਾਲੇ ਵੀਰਾਂ ਨੂੰ ਫਾਇਦਾ ਮਿਲ ਸਕੇ। ਸੋ ਥੈਂਕ ਯੂ ਵੀਰੇ। ਸਾਡੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਥੈਂਕ ਯੂ ਵੈਰੀ ਮੱਚ।